ਇੱਕ ਹੀ ਮੰਦਭਾਗੀ ਘਟਨਾ ਮਾਨਸਾ ਜ਼ਿਲ੍ਹੇ ਦੇ ਪਿੰਡ ਧਰਮਪੁਰਾ ਦੇ ਵਿੱਚ ਵਾਪਰੀ ਹੈ, ਜਿੱਥੋਂ ਦੀ 24 ਸਾਲਾ ਮਨਪ੍ਰੀਤ ਕੌਰ ਜੋ ਆਸਟ੍ਰੇਲੀਆ ਦੇ ਵਿੱਚ ਜਹਾਜ਼ ਚੜ੍ਹਦੇ ਸਮੇਂ ਉਸ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਦੇ ਕੋਲ ਖੜ੍ਹੇ ਹਾਂ, ਘਰ ਦੇ ਵਿੱਚ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਸ਼ੋਕ ਦਾ ਮਾਹੌਲ ਹੈ, ਕਿਉਂਕਿ 4 ਸਾਲ ਬਾਅਦ ਉਹ ਘਰ ਵਾਪਸ ਆ ਰਹੀ ਸੀ ਜਿਸ ਦੇ ਜਹਾਜ਼ ਚੜ੍ਹਨ ਦੇ ਸਮੇਂ ਇਹ ਹਾਦਸਾ ਜਿਹੜਾ ਵਾਪਰ ਰਿਹਾ। ਅਤੇ ਚੱਲਦੇ ਹਾਂ ਆਪਾਂ ਪਰਿਵਾਰ ਦੇ ਕੋਲ ਕਿ ਕਿਸ ਤਰ੍ਹਾਂ ਇਹ ਜਿਹੜਾ ਹਾਦਸਾ ਹੁੰਦਾ, ਕਿਸ ਤਰ੍ਹਾਂ ਮਨਪ੍ਰੀਤ 4 ਸਾਲ ਪਹਿਲਾਂ ਵਿਦੇਸ਼ ਦੇ ਵਿੱਚ ਗਈ, ਕਿਵੇਂ ਉਸ ਦੇ ਸੁਪਨੇ ਸੀ ਗਰੀਬੀ ਚੁੱਕਣ ਵਾਸਤੇ, ਉਹ ਆਪਣੇ ਪਰਿਵਾਰ ਦਾ ਸਹਾਰਾ ਜਿਹੜਾ ਬਣਨਾ ਸੀ, ਪਰਿਵਾਰ ਦੇ ਮੈਂਬਰ ਨਾਲ ਨੇ ਸਾਡੇ ਬਾਪੂ ਜੀ, ਕਿਵੇਂ ਮਨਪ੍ਰੀਤ ਵਿਦੇਸ਼ ਦੇ ਵਿੱਚ ਜਾਂਦੀ ਹੈ, ਕਿੰਨੇ ਕੁ ਪੈਸੇ ਲੱਗੇ ਸੀ ਉਸ ਸਮੇਂ? ਉਸ ਟਾਈਮ ਬੇਟੇ ਲੱਗੇ ਸੀ 20 ਦਾ ਲਗਭਗ, 20 ਲਾ ਕੇ ਇੱਥੋਂ ਬੜੀ ਖੁਸ਼ੀ ਨਾਲ ਤੋਰੀ ਹੈ। ਜਦੋਂ ਗੱਡੀ ਦੇ ਵਿੱਚ ਬਹਿ ਗਈ, ਇੱਥੇ ਪਾਣੀ ਲਿਆਉਣ ਲੱਗਿਆ ਪਰਿਵਾਰ ਅੱਖਾਂ 'ਚੋਂ, ਉਹ ਕਹਿੰਦੀ ਰੋਣਾ ਨਹੀਂ ਕਿਸੇ ਨੇ, ਇੱਥੇ ਹੀ ਬੰਦ ਕਰ ਦਿਓ। ਬੜੇ ਹੌਂਸਲੇ ਨਾਲ ਗਈ ਹੈ, ਫੋਨਾਂ 'ਤੇ ਗੱਲਬਾਤ ਹੁੰਦੀ ਰਹੀ। ਅੱਛਾ, ਫੋਨਾਂ 'ਤੇ ਜਦੋਂ ਗੱਲਬਾਤ ਹੁੰਦੀ ਰਹੀ ਅਤੇ ਆਉਣ ਵਾਸਤੇ ਵੀ ਜਦੋਂ ਵੀ ਹੋਰ ਬੱਚੇ ਆਈ ਜਾਂਦੇ ਨੇ ਕਿਤੇ ਵੀ, ਤੂੰ ਵੀ ਵਿੱਚ ਦੀ ਆ ਜਾ, ਉਹ ਆਉਣ ਵਾਸਤੇ ਕੋਈ ਇਹੀ ਜਿਹੀ ਮਜਬੂਰੀ ਉਹਨਾਂ ਦੀ ਹੈਗੀ ਸੀ ਵੀ ਮੈਂ ਸ਼ਾਇਦ PR ਹੋ ਕੇ ਜਾਊਂਗੀ ਮੈਂ। ਅੱਛਾ ਜੀ, ਉਸਨੇ ਹੁਣ TR ਪਾ ਰੱਖੀ ਸੀ ਜਦੋਂ ਇੱਥੇ ਆਉਣਾ ਸੀ। ਅੱਛਾ ਜੀ, ਮੇਰਾ ਪੋਤਾ 2 ਮਹੀਨੇ ਹੋ ਗਏ ਉਦੋਂ ਗਿਆ, ਅਮਰੀਕਾ ਗਿਆ, ਉਦੋਂ ਬੁਲਾਈ ਸੀ ਵੀ ਤੂੰ ਆ ਜਾ ਬੇਟੇ, ਹੁਣ ਤਾਂ ਆ ਜਾ ਵੀ ਦੋਨੇ ਭੈਣ ਭਾਈ ਮਿਲੋਂਗੇ। ਅੱਛਾ ਜੀ, ਉੱਥੇ ਵੀ ਇਹੀ ਮਜਬੂਰੀ ਇਹਦੀ ਵੀ ਖਬਨੀ ਮੇਰੇ ਜਿਹੜੇ PR 'ਚ ਲੰਬਰ ਨੇ ਵੀ ਉਹ ਨਾ ਘੱਟ ਜਾਣ, ਉਸ ਮਜਬੂਰੀ 'ਚ ਉਹ ਆਈ ਨਹੀਂ ਹੈਗੀ। ਅੱਛਾ ਜੀ, ਹੁਣ ਜੇ ਉਸਨੇ ਮਨ ਆਉਣ ਦਾ ਬਣਾਇਆ, ਅਸੀਂ ਵੀ ਕਹਿੰਦੇ ਰਹੇ ਵੀ ਹੁਣ ਵੀ ਆ ਜਾ। ਅੱਛਾ, ਉਹ ਆ ਗਈ, ਟਿਕਟ ਹੋ ਗਈ, ਸਾਰਾ ਕੁਛ ਹੋ ਗਿਆ, ਬਹਿ ਗਈ ਜਹਾਜ਼ ਦੇ ਵਿੱਚ ਆ ਕੇ, ਜਹਾਜ਼ ਦੇ ਵਿੱਚ ਆ ਕੇ ਬਹਿ ਗਈ। ਜਦੋਂ ਬੈਲਟਾਂ ਬੂਟਾਂ ਲਾਉਣ ਵਾਸਤੇ ਆਖਿਆ, ਬੈਲਟ ਲੱਗੀ ਨਹੀਂ, ਜਦੋਂ ਜਹਾਜ਼ ਨੇ ਝੂਟਾ ਜਿਹਾ ਮਾਰਿਆ ਜਾਂ ਬੈਲਟਾਂ, ਅਤੇ ਉਹ ਮੋਬਾਈਲ ਵੀ ਹੱਥ 'ਚੋਂ ਡਿੱਗੇ, ਉੱਥੇ ਹੀ ਸਮਝ ਟੈਕ ਆ ਗਿਆ। ਅਤੇ ਅਸੀਂ ਇੱਥੇ ਬੜੀਆਂ ਖੁਸ਼ੀਆਂ ਦੀਆਂ ਵੀ 4-5 ਸਾਲਾਂ ਬਾਅਦ ਆਊਗੀ, ਵੀ ਆਪਾਂ ਐਂ ਕੁਛ ਕਰਾਂਗੇ, ਘਰ ਲਵਾਈ ਬੁਲਾ ਕੇ ਜਾਂ ਹੋਰ ਰਿਸ਼ਤੇਦਾਰ ਇਹਦਾ ਸਾਰਾ ਇਕੱਠਾ ਉਹ ਕਰਾਂਗੇ। ਪਰ ਉਹ ਮਨ ਦੀ ਗੱਲ ਜਿਹੜੀ ਖੁਸ਼ੀ ਤੀ, ਖੁਸ਼ੀ ਤਾਂ ਇੱਕੋ ਲੱਗਦੀ ਜਦੋਂ ਫੋਨ ਆਇਆ ਉੱਥੋਂ, ਬੜਾ ਟੈਨਸ਼ਨ ਪੈ ਗਈ ਜੀ ਸਭ। ਅੱਛਾ ਜੀ, ਉਦੋਂ ਬਾਅਦ ਜੀ ਉਸਨੇ ਐਂ ਵੀ ਆਖਿਆ ਚੜ੍ਹਦੀ ਹੋਈ ਨੇ, ਜਦੋਂ ਵੀ ਮੈਨੂੰ ਕੱਦੂ ਦੀ ਸਬਜ਼ੀ ਬਣਾ ਕੇ ਰੱਖਿਓ, ਤੁਸੀਂ ਕੱਦੂ ਵੀ ਲਿਆ ਕੇ ਰੱਖੇ ਜੀ। ਬਸ ਇਹ ਸੁਨੇਹ ਸਾਡੇ ਕੋਲ ਆ ਗਏ। ਉਦੋਂ ਬਾਅਦ ਜੀ ਸਾਨੂੰ ਕਿਹੜਾ ਉੱਧਰ ਕੋਈ ਜਾਣਦਾ ਸੀ ਜਾਂ ਕੋਈ ਹੋਰ ਸੀ, ਇੱਥੋਂ ਗੁਰਦੀਪ ਗਰੇਵਾਲ ਸਾਡੇ ਪਿੰਡ ਧਨਪੁਰੇ ਤੋਂ ਸਾਡਾ ਗੁਆਂਢੀ, ਉਸਨੇ ਹਿਫਾਜ਼ਤ ਬਹੁਤ ਕਰੀ, ਆਰਨੇਤ ਨੇ ਹਿਫਾਜ਼ਤ ਬਹੁਤ ਕਰੀ, ਉੱਥੇ ਬਿਰਕ ਹੈ ਮੁੰਡਾ, ਉਸਨੇ ਛੱਡੇ, ਉਹ ਬਿਰਕ ਛੱਡਿਆ, ਇੱਕ ਜੰਗ ਸਿੰਘ ਹੈ ਉਹ ਛੱਡਿਆ, ਅਤੇ ਉੱਥੋਂ ਦੇ ਜਿਹੜੇ ਆਪਣੇ ਬੱਚੇ ਗਏ ਹੋਏ ਨੇ ਉਹਨਾਂ ਨੇ ਵੀ ਵਿਚਾਰਿਆਂ ਨੇ ਬਹੁਤ ਉੱਥੇ ਲਿਆਉਣ ਵਾਸਤੇ ਜਾਂ ਉਹ ਉੱਥੇ ਉਹਨਾਂ ਨੇ ਫੰਡ ਫੁੰਡ ਇਕੱਠਾ ਕਰਿਆ ਵੀ ਜੇ ਪਹੁੰਚ ਜੇ ਇੱਥੇ ਡੈੱਡ ਬੋਡੀ ਪਹੁੰਚ ਜੇ। ਅੱਛਾ, ਗੁਰੂ ਘਰ ਵਾਲਿਆਂ ਨੇ ਵੀ, ਉਹਨਾਂ ਨੇ ਵੀ ਬੜਾ ਜ਼ੋਰ ਲਾਇਆ ਉੱਥੇ ਜੀ ਡੈੱਡ ਬੋਡੀ ਪਹੁੰਚ ਜੇ। ਧੰਨਵਾਦ ਕਰਦੇ ਹਾਂ ਅਸੀਂ ਜੀ ਆਸਟ੍ਰੇਲੀਆ ਸਰਕਾਰ ਦਾ। ਅੱਛਾ ਜੀ, ਜਿਹੜੀ ਆਪਣੀ ਇੰਡੀਆ ਸਰਕਾਰ ਹੈ, ਇਹਨਾਂ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ ਮਿਲੀ, ਕੋਈ ਲਿਆਉਣ ਵਾਸਤੇ ਡੈੱਡ ਬੋਡੀ ਦਾ ਕੋਈ ਉਹ ਨਹੀਂ ਮਿਲਿਆ ਸਾਨੂੰ, ਕੋਈ ਨਾ ਕੋਈ ਸਹਾਇਤਾ ਨਹੀਂ ਮਿਲੀ ਸਾਨੂੰ, ਕੋਈ ਪੈਸਿਆਂ ਦੀ ਲੋੜ ਨਹੀਂ ਸੀ ਵੀ ਸਾਨੂੰ ਪੈਸੇ ਮਿਲ ਜਾਣ, ਸਹਾਇਤਾ ਚੀਜ਼ਾਂ ਹੋਰ ਹੈ, ਸਾਨੂੰ ਤਾਂ ਡੈੱਡ ਬੋਡੀ ਦਾ ਨਹੀਂ ਕਰੀਦਾ।
ਤੇ ਹੁਣ ਕੀ ਫਿਰ ਡੈਡ ਬੋਡੀ ਵਾਸਤੇ ਕੀ ਕਹਿ ਰਹੇ ਹੈ, ਹੁਣ ਪਰਿਵਾਰ ਦਾ ਕੀ ਡਿਸੀਜਨ ਹੈ ਕਿ ਹੁਣ ਫਿਰ ਆਸਟ੍ਰੇਲੀਆ ਜਾਓਗੇ? ਜਦੋਂ ਜੀ ਅਸੀਂ ਸਾਰੇ ਪਾਸੋਂ ਪੱਲਾ ਝਾੜ ਕੇ ਬਹਿ ਗਏ ਵੀ ਹੁਣ ਆ ਨਹੀਂ ਸਕਦੀ, ਆਪਣੀ ਸਰਕਾਰ ਨੇ ਵੀ ਕੋਈ ਜ਼ੋਰ ਨਹੀਂ ਲਾਇਆ ਇੱਥੇ, ਹੁਣ ਇਹਨਾਂ ਦਾ ਵੀਜ਼ਾ ਲਵਾਇਆ, ਇਹ ਇੱਕ ਦੋ ਦਿਨਾਂ 'ਚ ਜਾਣਗੇ ਉੱਥੇ, ਸੰਸਕਾਰ ਕਰਾਏ ਹੋਣਗੇ, ਆਪਣਾ ਫੁੱਲ ਇੱਥੇ ਆ ਕੇ ਫੁੱਲ ਪਾ ਦਿਆਂਗੇ, ਉਦੋਂ ਬਾਅਦ ਜੀ ਆਪਣਾ ਜੋ ਆਪਣੀ ਰਸਮ ਹੈ ਭੋਗ ਦੀ ਉਹ ਭੋਗ ਪਏ ਜੀ। ਵੱਡਾ ਦੁਖਾਂਤ ਹੈ ਕਿਉਂਕਿ ਜੇ ਸਰਕਾਰ ਥੋੜ੍ਹਾ ਜਿਹੀ ਮਦਦ ਕਰਦੀ ਤਾਂ ਲਾਸ਼ ਹੈ ਜਿਹੜੀ ਇੱਥੇ ਆਉਂਦੀ ਤੇ ਪਹਿਲੀ ਵਾਰੀ ਹੋਊਗਾ, ਕਿਉਂਕਿ ਪਰਿਵਾਰ ਹੈ ਜਿਹੜੀਆਂ ਆਪਣੀਆਂ ਕੁੜੀ ਦੀਆਂ ਅੰਤਿਮ ਰਸਮਾਂ ਵੀ ਨਹੀਂ ਕਰ ਸਕਦੇ। ਨਹੀਂ ਜੀ, ਉਹ ਨਹੀਂ ਕਰ ਨਹੀਂ ਸਕਦੇ ਜੀ, ਨਹੀਂ ਕਰ ਸਕਦੇ, ਜਦੋਂ ਇੱਥੇ ਕਰ ਨਹੀਂ ਸਕਦੇ, ਜਿਹੜੀ ਥੋੜ੍ਹੀ ਮੋਟੀਆਂ ਜਿੰਨੀਆਂ ਕੁ ਬਸਦੀਆਂ ਉਹ ਕਰ ਸਕਾਂ, ਸਾਨੂੰ ਸਹਾਇਤਾ ਸਰਕਾਰ ਨੂੰ ਕੋਈ ਇਹੋ ਜਿਹੀ ਮਿਲੀ ਨਹੀਂ ਹੈਗੀ, ਸਾਨੂੰ ਪੈਸਿਆਂ ਦੀ ਕੋਈ ਲੋੜ ਨਹੀਂ ਸੀ, ਸਾਨੂੰ ਡੈੱਡ ਬੋਡੀ ਦੀ ਲੋੜ ਸੀ ਇਕੱਲੀ ਦੀ, ਵੀ ਅਸੀਂ 5 ਸਾਲ ਹੋ ਗਏ ਗਈ ਨੂੰ, 4.5 ਸਾਲ ਹੋ ਗਈ ਨੂੰ, ਵੀ ਅਸੀਂ ਕੇਰਾਂ ਰੂਹ ਦੇਖ ਲਈ ਉਸ ਦੀ, ਅੱਛਾ ਜਿਹੜਾ ਖਾਣਾ ਖਾ ਕੇ ਗਈ ਤੀ ਇੱਥੇ ਇਸ ਘਰ ਦਾ, ਜਿੱਦਾਂ ਗਈ ਹੈ ਉੱਦਾਂ ਹੀ ਖਾਧਾ ਹੈ, ਵਿੱਚੋਂ ਜੇ ਕੋਈ ਆਮ ਆਪਣੇ ਕਿਸੇ ਨੂੰ ਫੜਾਤਾ ਉਹਦਾ ਪਹੁੰਚ ਗਿਆ, ਔਰ ਜਿਹੜਾ ਸਰਕਾਰ ਰਾਹੀਂ ਗਿਆ ਉਹ ਨਹੀਂ ਪਹੁੰਚਿਆ ਇੱਥੇ।